सत श्री अकाल दोस्तों, मैं शमिंदर सिंह, प्रोग्राम साडा कानून लैके थोड़े सामने हाजिर हाँ। साडा कानून प्रोग्राम दे विच असी जिस देश दे विच रहने ते सानू उस दे देश दे बारे, उस देश दे कानून बारे जानना बहुत जरूरी है। बड़े इस तरह के कानून होंगे, बड़े किवें कहोंगे कि अमूमन सानू लोगों को जिहड़े साडे कानून ने उन्हां बारे जानकारी नहीं है। बड़ी छोटिया छोटिया गल्लां होंदियां जिन्हां बारे असी उलझ जांदे हां। कई बार असी पुलिस स्टेशन के चक्कर कढ़दे हां, कई बार असी वकीलों के चक्कर कढ़दे हां, सानू समझ नहीं आती। इस करके ये प्रोग्राम है शुरू किया जिहदे विच सानू ऐ कह लिए कि वकीलों के गेड़े ना कढ़ने पैण। असीं कोशिश की कि वकील साहबान नूं साडे स्टूडियो दे विच बुलाईए ते तुहाडे जिहड़े छोटे छोटे सवाल ने उन्हां दे जवाब आपां उन्हां तों लईए। ते सब तो पहला साडे स्टूडियो विच आए ने पारस शर्मा जी। एडवोकेट साहब, तुहाडा बहुत बहुत स्वागत है। सत श्री अकाल जी। CCN चैनल देख रहे सारे दर्शकों को प्यार भरी सत श्री अकाल जी। कानून की जो मैं गल की तो कानून की तुसीं जानकारी देनी, क्योंकि तुहाडी स्टडी ही इसे ते हुंदी है। सब तो पहला बड़ी छोटी जी गल है, FIR FIR की हुंदा? FIR दरअसल जो किसी नाल भी कोई इंसीडेंट वापरदा है या कोई घटना हुंदी है ओहदी एक रिपोर्ट दिंदे ने पुलिस थाने दे विच जाके जी। ठीक, जिहनूं आपां फर्स्ट इनफॉर्मेशन रिपोर्ट कहिंदे आ, मुढली जानकारी आपां पुलिस नूं दित्ती कि फलां फलां घटना वापर गई जी, ओहदे संबंध च साडी दरखास्त लिखी जावे, साडी ओहदे बारे इनफॉर्मेशन लिखी जावे साडी। बिल्कुल, ओह घटना होई। अच्छा, एक ये भी गल भी सपोज करो भी ओह घटना जिहदे नाल होई है ओह नहीं जा सकदा तो कोई होर जाके लिखा सकदा? बिल्कुल जी, FIR कोई भी लिखवा सकदा जी, ईवन जिहदे नाल घटना होई ओह लिखवा सकदे ने, उहनां दे पेरेंट्स, उहनां दा कोई दोस्त मित्र, कोई भी थर्ड परसन भी लिखवा सकदा। मान लो किसी जगह ते कोई वारदात हो गई, कोई लंघ रिहा जी उत्थों दी, ओह लंघण वाला व्यक्ति भी कह रहा जी मैं फलानी जगह तों आया जी उत्थे लड़ाई हो रही है जी, पुलिस नूं इनफॉर्मेशन कोई भी दे सकदा, चाहे ओह दोनों पार्टीज नूं नहीं जाणदे तां भी दे सकदे ने। ईवन कई केसां दे विच जिहड़े क्विट थोड़े चलाक बणदे हुंदे ने जी, ओह आप खुद क्राइम करके जां मान लो एक्सीडेंट हो गया ओह खुद जाके भी इनफॉर्मेशन दे दिंदे ने। ਆਪਾਂ ਇਹ ਕਹਿ ਸਕਦੇ ਹਾਂ ਵੀ FIR ਕੋਈ ਵੀ ਲੌਂਚ ਕਰਵਾ ਸਕਦਾ ਹੈ, ਈਵਨ ਅਕਿਊਜ਼ਡ ਕੰਪਲੇਨੈਂਟ ਕੋਈ ਵੀ ਥਰਡ ਪਰਸਨ। ਮਤਲਬ ਇਹ ਹੈ ਵੀ ਜਿਸ ਤਰੀਕੇ ਨਾਲ FIR ਬਹੁਤ ਵੱਡਾ ਹਊਆ ਜਿਹਾ ਲੱਗਦਾ ਵੀ ਯਾਰ FIR ਕੱਟੀਗੀ, ਉਹਦੇ ਪਿੱਛੇ ਕਾਰਨ ਇਹ ਹੈ ਵੀ ਕੋਈ ਵੀ ਬੰਦਾ ਜਿਹੜਾ ਉਹਨੂੰ ਜਾ ਕੇ ਲਿਖਵਾ ਸਕਦਾ ਵੀ ਉੱਥੇ ਆ ਐਕਚੁਅਲ ਦੇ ਵਿੱਚ ਇਹ ਫਸਟ ਇਨਫੋਰਮੇਸ਼ਨ ਰਿਪੋਰਟ ਜੀ ਇਹ ਉਹਦੇ ਵਿੱਚ ਇਹ ਜ਼ਰੂਰੀ ਨਹੀਂ ਉਹਦੇ 'ਚ ਕੋਈ ਕ੍ਰਾਈਮ ਕਿੰਨੇ ਕੀਤਾ ਕਿਵੇਂ ਕੀਤਾ ਉਹ ਤਾਂ ਨਹੀਂ ਕੋਈ ਨਿਰਧਾਰਤ ਹੁੰਦਾ? ਨਹੀਂ ਨਹੀਂ ਨਹੀਂ, ਉਹ ਬਾਈ ਚਾਂਸ ਮੰਨ ਲਓ ਤੁਹਾਨੂੰ ਕੋਈ ਟਰੈਫਿਕ ਫੇਟ ਹੀ ਮਾਰ ਗਿਆ ਜੀ, ਆਪਾਂ ਨੂੰ ਪਤਾ ਹੀ ਨਹੀਂ ਡਰਾਈਵਰ ਕੌਣ ਸੀ ਉਹਦਾ। ਅਕਿਊਟ ਦਾ ਨਾਮ ਕੋਈ ਜ਼ਰੂਰੀ ਨਹੀਂ ਹੈਗਾ ਮੌਕੇ 'ਤੇ ਲਿਖਾਉਣਾ, ਬਾਅਦ 'ਚ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਜੀ, ਉਹਦੇ ਸਾਰਾ ਕੁਛ ਕਲੀਅਰ ਹੋ ਜਾਂਦਾ ਕਿਹਨੇ ਕੀਤਾ ਕ੍ਰਾਈਮ ਕਿੱਦਾਂ ਕੀਤਾ। ਐਟ ਦੀ ਸਪੋਰਟ ਤੁਹਾਨੂੰ ਕੋਈ ਜ਼ਰੂਰੀ ਨਹੀਂ ਵੀ ਤੁਸੀਂ, ਤੁਹਾਡਾ ਉਹਦਾ ਨਾਮ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ, ਜੇ ਤੁਸੀਂ ਜਾਣਦੇ ਹੋ ਕਿਊਟ ਨੂੰ ਫਿਰ ਹੀ ਤੁਸੀਂ FIR ਕਰਵਾ ਸਕਦੇ। ਹਾਂ ਉਹ ਬਿਲਕੁਲ, ਕਈ ਵਾਰੀ FIR ਦੇ ਵਿੱਚ ਲਿਖਿਆ ਹੁੰਦਾ ਵੀ ਅਣਪਛਾਤੇ ਵਿਅਕਤੀ। ਬਿਲਕੁਲ, ਕਈ ਵਾਰੀ ਆਪਾਂ ਨਹੀਂ ਜਾਣਦੇ ਹੁੰਦੇ ਵਿਅਕਤੀ ਨੂੰ, ਅਣਪਛਾਤੇ ਵਿਅਕਤੀ ਦੇ ਖਿਲਾਫ ਹੋ ਜਾਂਦੀ ਹੈ। ਅੱਛਾ, ਇਹ ਕਿਸ ਤਰੀਕੇ ਨਾਲ ਲੌਂਚ ਜਿਹਨੂੰ ਕਹਿੰਦੇ ਵੀ ਕਿੱਦਾਂ ਲਿਖਵਾਈ ਜਾਂਦੀ ਹੈ, ਉਹੀ ਗੱਲ ਵੀ ਉਹਦੇ 'ਚ ਕੀ ਸ਼ਬਦਾਵਲੀ ਕੀ ਹੋ ਜਾਂਦੀ ਹੈ? ਆਪਾਂ ਜਾ ਕੇ ਸਿੰਪਲ ਦੱਸਣਾ ਹੁੰਦਾ ਜੀ ਸਾਰੀ ਵਾਰਦਾਤ ਨੂੰ, ਉਹ ਤੁਸੀਂ ਰਿਟਨ ਦੇ ਵਿੱਚ ਵੀ ਲਿਖਵਾ ਸਕਦੇ ਹੋ, ਓਰਲੀ ਵੀ ਲਿਖਵਾ ਸਕਦੇ ਹੋ, ਈਵਨ ਤੁਸੀਂ ਟੈਲੀਫੋਨ 'ਤੇ ਜਾਂ ਫੈਕਸ 'ਤੇ ਵਟਸਐਪ 'ਤੇ ਵੀ ਲਿਖਵਾ ਸਕਦੇ ਹੋ। ਬਟ ਇਹਦੇ 'ਚ ਇਹ ਹੁੰਦਾ ਜਿਹੜੀ ਕੋਈ ਟੈਲੀਫੋਨ 'ਤੇ ਜਾਂ ਫੈਕਸ 'ਤੇ ਗਈ ਹੈ ਉਹਦੇ 'ਚ ਡਾਇਰੈਕਟ FIR ਨਹੀਂ ਕਰਦੇ, DDR ਪਾ ਲੈਂਦੇ ਨੇ ਇੱਕ ਵਾਰੀ ਜੀ, ਉਹਨੂੰ ਵੈਰੀਫਾਈ ਕਰਕੇ ਉਸ ਵਾਰ ਨੂੰ FIR ਕਰ ਦਿੰਦੇ। ਹੁਣ ਆਪਾਂ ਛੋਟੀ ਜਿਹੀ ਗੱਲ ਕਰੀਏ, ਇਹ DDR ਇਹ ਕੀ ਚੀਜ਼ ਹੈ? ਇੱਕ ਰੋਜ਼ ਨਾਮ 'ਚ ਰਜਿਸਟਰ ਲੱਗਿਆ ਹੁੰਦਾ ਜੀ, ਉਹਦੇ 'ਚ ਇੱਕ ਵਾਰੀ ਐਂਟਰੀ ਪੈਂਦੀ ਹੁੰਦੀ, ਰਬਟ ਪੈਂਦੀ ਹੁੰਦੀ ਹੈ। ਓਕੇ ਜੀ, ਆਪਾਂ ਕਹਿੰਦੇ ਇਕੱਲੀ DDR ਕੱਟੀ ਗਈ ਜੀ, FIR ਨਹੀਂ ਹੁੰਦੀ, ਉਹ ਇੱਕ ਰਬਟ ਪੈਂਦੀ ਹੈ ਜੀ। ਉਹ ਰਬਟ ਉਹਦੇ 'ਚ ਕੀ ਹੁੰਦਾ, ਉਹਦਾ ਕੀ ਹੁੰਦਾ? FIR ਦਾ ਤਾਂ ਜਿੱਦਾਂ ਨੰਬਰ ਲੱਗਦਾ ਜੀ, ਹਾਂਜੀ ਉਹਦਾ ਨੰਬਰ ਉਹਦਾ ਵੀ ਲੱਗਦਾ, ਬਟ ਉਹ ਰੂਟੀਨ 'ਚ FIR ਕੱਟੀ ਨਹੀਂ ਜਾਂਦੀ, ਉਹ ਸਿਰਫ ਇੱਕ ਉਹਨਾਂ ਦੇ ਰਜਿਸਟਰ 'ਚ ਐਂਟਰੀ ਹੋ ਗਈ ਪੁਲਿਸ ਦੇ ਕਿ ਆਹ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਅੱਗੇ ਉਹਨੂੰ ਚੈੱਕ ਕਰਨਗੇ ਕਿ ਉਹ ਜੈਨੂਨ ਹੈ ਜਾਂ ਕੀ ਹੈ, ਫਿਰ ਉਸ ਸਾਨੂੰ ਉਹਦੀ FIR ਹੋ ਜੂ, ਓਫੈਂਸ ਦੇਖਿਆ ਜਾਂਦਾ ਵੀ ਕੋਗਨੀਜੇਬਲ ਹੈ ਨੋਨ ਕੋਗਨੀਜੇਬਲ ਹੈ, ਮੈਜਿਸਟ੍ਰੇਟ ਤੋਂ ਪਰਮਿਸ਼ਨ ਲੈ ਕੇ ਇਹ 'ਚ ਇਨਵੈਸਟੀਗੇਸ਼ਨ ਕਰਨੀ ਹੈ, ਉਹ ਸਾਰਾ ਅੱਗੇ ਹੁੰਦਾ ਜੀ। ਕੋਗਨੀਜੇਬਲ, ਤੁਸੀਂ ਕੱਲ੍ਹ ਲਫਜ਼ ਦਾ ਨਾਮ ਲਿਆ ਕੋਗਨੀਜੇਬਲ ਔਰ ਨੋਨ ਕੋਗਨੀਜੇਬਲ, ਇਹ ਕੀ ਹੁੰਦਾ? ਸਰ ਓਫੈਂਸਿਸ ਦੀ ਕੈਟਾਗਰੀਜ਼ ਨੇ ਜੀ, ਕੋਗਨੀਜੇਬਲ ਓਫੈਂਸਿਸ ਹੈਗੇ ਨੇ ਜੀ ਜਿਨ੍ਹਾਂ 'ਚ ਪੁਲਿਸ ਕੋਲ ਪਾਵਰ ਹੈਗੀ ਹੈ, ਉਹ ਕਿਸੇ ਨੂੰ ਅਰੈਸਟ ਕਰ ਸਕਦੇ ਆ ਜੇ ਉਹਨੇ ਕੋਗਨੀਜੇਬਲ ਓਫੈਂਸ ਕੀਤਾ ਹੈਗਾ। ਇਹ ਸਾਡੇ ਸ਼ਡਿਊਲ ਦੇ ਵਿੱਚ ਲਿਖਿਆ ਹੋਇਆ ਗਾ ਜੀ, ਜਿਹੜਾ CRPC ਹੈ, ਕਿਹੜੇ IPC 'ਚ ਵੀ ਲਿਖਿਆ ਹੋਇਆ, ਸੋਰੀ, ਕਿਹੜੇ ਤੁਹਾਡੇ ਕੋਗਨੀਜੇਬਲ ਨੇ ਕਿਹੜੇ ਨੋਨ ਕੋਗਨੀਜੇਬਲ ਨੇ। ਜਿਹੜੇ ਨੋਨ ਕੋਗਨੀਜੇਬਲ ਨੇ ਜੀ ਉਹਦੇ 'ਚ ਪੁਲਿਸ ਡਾਇਰੈਕਟ ਨਹੀਂ ਅਰੈਸਟ ਕਰ ਸਕਦੀ, ਵਾਰੰਟ ਲੈਣਾ ਪਊਗਾ ਕੋਰਟ ਤੋਂ, ਐਂਡ ਇਨਵੈਸਟੀਗੇਸ਼ਨ ਵੀ ਨਹੀਂ ਕਰ ਸਕਦੀ ਕੋਰਟ ਦੀ ਪਰਮਿਸ਼ਨ ਤੋਂ ਬਿਨਾਂ ਜੀ। ਓਕੇ, ਅੱਛਾ, ਇੱਕ ਇਹ ਵੀ ਮੇਰਾ ਸਵਾਲ ਹੈ ਜਿਹੜਾ ਵੀ ਜੇ ਕਈ ਵਾਰੀ ਕੀ ਹੁੰਦਾ ਵੀ ਅਸੀਂ ਜਾਂਦੇ ਹਾਂ ਥਾਣੇ ਦੇ ਵਿੱਚ, ਅਸੀਂ ਕਹਿੰਦੇ ਹਾਂ ਵੀ ਜਨਾਬ ਸਾਡੀ ਜਿਹੜੀ ਇਹ FIR ਇਹ ਲਿਖੋ ਜੀ, ਪਰ ਕਈ ਵਾਰੀ ਪੁਲਿਸ ਵਾਲੇ ਇਗਨੋਰ ਕਰਦੇ ਵੀ ਨਹੀਂ ਨਹੀਂ ਤੁਸੀਂ ਰਹਿੰਦੇ ਜੀ ਕੋਈ ਗੱਲ ਨਹੀਂ, ਤੁਸੀਂ ਸਾਨੂੰ ਇੱਕ ਵੈਸੇ ਖਾਲੀ ਕਾਗਜ਼ 'ਤੇ ਦੇ ਜਾਓ ਐਪਲੀਕੇਸ਼ਨ ਦੇਖ ਲਾਂਗੇ, ਉਹ ਕਿਉਂ ਨਹੀਂ ਲਿਖਦੇ?
ਮਤਲਬ ਤੁਹਾਡੀ ਕਿਸੇ ਵੀ ਕਾਰਨ ਸੁਣਵਾਈ ਨਹੀਂ ਹੋਈ ਤੁਸੀਂ ਹਾਂ ਹਾਂ ਇਹ ਕਹਿ ਸਕਦੇ ਹਾਂਜੀ ਜੀ ਤੁਹਾਡੀ ਸੁਣਵਾਈ ਨਹੀਂ ਹੁੰਦੀ ਜੀ ਤੁਹਾਡੇ ਕੋਲੇ ਰਾਈਟ ਹੈਗਾ ਜੀ ਤੁਸੀਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਕੋਲੇ ਜਾ ਸਕਦੇ ਹੋ ਜੀ ਸੈਕਸ਼ਨ 153(3) ਪਾਵਰ ਦੇ ਰਿਹਾ ਜੀ ਸੀਨੀਅਰ ਅਧਿਕਾਰੀ ਨੂੰ ਤੁਹਾਡੀ ਕੋਈ ਐਸ ਐਚ ਓ ਮੰਨ ਲਓ ਨਹੀਂ ਸੁਣ ਰਹੇ ਕਿਸੇ ਕਿਹੜਾ ਕਿਹੜਾ ਸੈਕਸ਼ਨ ਕਿਹੜਾ ਕਰੇ ਤੁਸੀਂ 154(3) ਜੀ 154(3) ਜੀ ਇਹਦੇ ਅੰਡਰ ਤੁਸੀਂ ਸੀਨੀਅਰ ਜਿਹੜੇ ਹੈਗੇ ਨੇ ਸੀਨੀਅਰ ਅਧਿਕਾਰੀ ਪੁਲਿਸ ਦੇ ਜੋ ਵੀ ਐਸ ਐਸ ਪੀ ਸਾਹਿਬ ਨੇ ਡੀ ਆਈ ਜੀ ਸਾਹਿਬ ਨੇ ਡੀ ਜੀ ਪੀ ਸਾਹਿਬ ਨੇ ਉਹਨਾਂ ਨੂੰ ਦੇ ਸਕਦੇ ਹੋ ਬਾਈ ਚਾਂਸ ਪੁਲਿਸ ਡਿਪਾਰਟਮੈਂਟ 'ਚੋਂ ਕੋਈ ਵੀ ਤੁਹਾਡੀ ਨਹੀਂ ਸੁਣ ਸਕਦੇ ਸੁਣ ਰਿਹਾ ਜੀ ਤਾਂ ਦੈਨ ਤੁਸੀਂ ਕੋਰਟ ਦੇ ਵਿੱਚ 156(3) ਦੇ ਵਿੱਚ ਜਾ ਕੇ ਕੰਪਲੇਂਟ ਫਾਈਲ ਕਰ ਸਕਦੇ ਹੋ ਜਿਹਨੂੰ ਆਪਾਂ ਇਸਤਗਾਸਾ ਵੀ ਕਹਿ ਦਿੰਦੇ ਹਾਂ ਉਹਦੇ 'ਚ ਕੋਰਟ ਡਾਇਰੈਕਸ਼ਨ ਦਿੰਦੀ ਹੈ ਜੀ ਪੁਲਿਸ ਅਧਿਕਾਰੀਆਂ ਨੂੰ ਉਹਦੀ ਇਨਵੈਸਟੀਗੇਸ਼ਨ ਕਰਨ ਵਾਸਤੇ ਓਕੇ ਦੈਨ ਕੋਰਟ ਵੱਲੋਂ ਡਾਇਰੈਕਟ ਹੋ ਕੇ ਉਹ ਐਫ ਆਈ ਆਰ ਹੋ ਜਾਂਦੀ ਫਿਰ ਉਹਨਾਂ ਨੂੰ ਕਰਨੀ ਪੈਂਦੀ ਬਿਲਕੁਲ ਜੀ अच्छा एक कई बार जिस तरह तुसी ये कहा भी किसी बंदे ने आप कोई हमला करके या आप मारकुट करके एफ आई आर कटवाती तुहाडे ते चलो पुलिस ने जिहड़ी इन्वेस्टिगेशन की होगी गलत होगी तुहाडे अगेंस्ट जिहड़ी एफ आई आर लिखेगी तुसी उहदा की कर सकदे असीं उहदा सीनियर अधिकारियों नूं पहलां तां पैसे च नूं एप्लीकेशन दे सकदे हां जी इस तरह करके मेरे ते जिहड़ी एफ आई आर हुई है गलत है जी उहनूं खारिज कीता जावे जी तुसीं पुलिस दे सीनियर अधिकारियों कोल वी जा सकदे हो जी ਉਹ ਫਿਰ ਤੁਹਾਡੀ ਉਹਦੇ ਅਖਰਾਜ ਰਿਪੋਰਟ ਭਰ ਕੇ ਕੈਂਸਲੇਸ਼ਨ ਦਾ ਉਹ ਕੋਰਟ 'ਚ ਭੇਜ ਦੇਣਗੇ ਜੀ ਅੱਗੇ ਜੇ ਇਨਵੈਸਟੀਗੇਸ਼ਨ ਦੇ ਦੌਰਾਨ ਪਾਇਆ ਜਾਂਦਾ ਕਿ ਤੁਹਾਡੇ 'ਤੇ ਗਲਤ ਐਫ ਆਈ ਆਰ ਹੋ ਗਈ ਅੱਛਾ ਜੇ ਇਨਵੈਸਟੀਗੇਸ਼ਨ 'ਚ ਇਹ ਪਾਇਆ ਜਾਂਦਾ ਮੰਨ ਲਓ ਵੀ ਕਿਸੇ ਦੇ ਅਗੇਂਸਟ ਗਲਤ ਹੋ ਗਈ ਐਫ ਆਈ ਆਰ ਉਹਨਾਂ ਨੇ ਅੱਗੇ ਜਾ ਕੇ ਕਿਹਾ ਵੀ ਨਹੀਂ ਜੀ ਇਹ ਤਾਂ ਮਹਾਰਾਜ ਸਾਡੇ ਮੇਰੇ 'ਤੇ ਗਲਤ ਲਿਖੀ ਗਈ ਐਫ ਆਈ ਆਰ ਤਾਂ ਅਖਰਾਜ ਕਿਹੜਾ ਤੁਸੀਂ ਕਿਹਾ ਸੀ ਅਖਰਾਜ ਰਿਪੋਰਟ ਜੀ ਅਖਰਾਜ हाँ क्योंकि ये शब्दावली जी मैं ताँ करके रिपीट करदा ये लिखिया जांदियां चीज़ां अजकल क्योंकि पुराना ही ये जिहड़ा सारा चलदा आ रहा है ना अखराज है ना अखराज रिपोर्ट है जिहड़ी उहदा मतलब हुंदा वी एक कैंसलेशन अच्छा कैंसलेशन लिख के वह कोर्ट च भेज देंदे ने ये जरूरी तो नहीं भी वह कोर्ट च जाके भी कैंसल हो जाए नहीं नहीं जी वो कोर्ट च सिर्फ आपका बना के डिटेल देने जी वो कोर्ट ने देखना है जज साहब ने देखना है कि वह कैंसलेशन करन दे योग हैगी है जां नहीं हैगी जी उहदे च वो कंप्लेनेंट नूं समन कर लैंदे ने जी बुला लैंदे ने मतलब ਕੰਪਲੇਨਟ ਦੇ ਬਿਆਨ ਲੈਂਦੇ ਨੇ ਜੀ ਅਗਰ ਤਾਂ ਕੰਪਲੇਨਟ ਐਗਰੀ ਹੋ ਗਿਆ ਜੀ ਹਾਂਜੀ ਸਹੀ ਹੈ ਜੀ ਤਾਂ ਉਹ ਕੈਂਸਲ ਹੋ ਜਾਏਗੀ ਜੀ ਅਗਰ ਕੰਪਲੇਨਟ ਕਹਿੰਦਾ ਨਹੀਂ ਸਰ ਮੈਂ ਤਾਂ ਪ੍ਰੋਟੈਸਟ ਕਰਨਾ ਚਾਹੁੰਦਾ ਆਪਦੀ ਪ੍ਰੋਟੈਸਟ ਪਟੀਸ਼ਨ ਉਹ ਫਾਈਲ ਕਰ ਦਿੰਦੇ ਨੇ ਦੈਨ ਕੋਰਟ ਨੇ ਦੇਖਣਾ ਜੀ ਉਹ ਕੈਂਸਲ ਕਰਨੀ ਹੈ ਜਾਂ ਨਹੀਂ ਕਰਨੀ ਜੀ ਓਕੇ ਇਹ ਗੱਲ ਠੀਕ ਹੈ ਕਿ ਉਹ ਇਹ ਜ਼ਰੂਰੀ ਨਹੀਂ ਵੀ ਜੇ ਪੁਲਿਸ ਡਿਪਾਰਟਮੈਂਟ ਨੇ ਅਖਰਾਜ ਰਿਪੋਰਟ ਲਿਖ ਕੇ ਕੋਰਟ ਦੇ ਵਿੱਚ ਭੇਜਤੀ ਵੀ ਉਹ ਕੈਂਸਲ ਹੀ ਹੋਵੇਗੀ ਉਸ ਤੋਂ ਬਾਅਦ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜਿਹਨੇ ਰਿਪੋਰਟ ਲਿਖਵਾਈ ਹੈ ਉਹ ਵੀ ਮੰਨਣੇ ਜ਼ਰੂਰੀ ਹੈ ਵੀ ਹਾਂਜੀ ਇਹ ਠੀਕ ਹੈ ਚਲੋ ਗਲਤੀ ਨਾਲ ਲਿਖਵਾਈ ਗਈ ਹੈ ਜੋ ਵੀ ਹੋ ਗਿਆ ਕਿ ਜਦੋਂ ਆਪਾਂ ਐਫ ਆਈ ਆਰ ਲਿਖਵਾਉਂਦੇ ਹਾਂ ਤਾਂ ਸਾਰੇ ਜਣੇ ਕਹਿੰਦੇ ਹੁੰਦੇ ਨੇ ਵੀ ਐਫ ਆਈ ਆਰ ਦੀ ਕਾਪੀ ਲੈਣੀ ਬਹੁਤ ਜ਼ਰੂਰੀ ਹੈ ਬਿਲਕੁਲ ਉਹ ਕਿੱਥੋਂ ਮਿਲਦੀ ਸਰ ਉਹ ਜਿਹੜਾ ਤਾਂ ਇਨਫੋਰਮੇਸ਼ਨ ਦੇ ਰਿਹਾ ਜੀ ਉਹਨੂੰ ਪੁਲਿਸ ਵਾਲਿਆਂ ਨੇ ਫ੍ਰੀ ਆਫ ਕਾਸਟ ਦੇਣੀ ਹੁੰਦੀ ਹੈ ਜੀ ਕਾਪੀ ਐਫ ਆਈ ਆਰ ਦੀ ਜਿਹੜਾ ਲਿਖਵਾ ਰਿਹਾ ਜਿਹੜਾ ਲਿਖਵਾ ਰਿਹਾ ਓਕੇ ਕਾਪੀ ਮਿਲਦੀ ਹੈ ਜੀ ਠੀਕ ਹੈ ਅਤੇ ਕਿਸੇ ਹੋਰ ਨੇ ਲੈਣੀ ਹੋਵੇ ਉਹ ਫਿਰ ਆਰ ਟੀ ਆਈ ਹੈਗਾ ਜੀ ਆਰ ਟੀ ਐਕਟ ਦੇ ਅਧੀਨ ਲੈ ਸਕਦੇ ਨੇ ਵੈਸੇ ਤਾਂ ਪੁਲਿਸ ਦੇ ਅੱਜ ਕੱਲ੍ਹ ਅਫੀਸ਼ੀਅਲ ਵੈਬਸਾਈਟਸ ਚੱਲ ਪਈਆਂ ਜੀ ਸਾਰੀਆਂ ਐਫ ਆਈ ਆਰ ਅਪਲੋਡ ਹੁੰਦੀਆਂ ਨੇ ਜੀ ਉਹਦੇ 'ਤੇ ਆਪਾਂ ਨੰਬਰ ਪਾ ਕੇ ਐਫ ਆਈ ਆਰ ਦਾ ਨੰਬਰ ਪਾ ਕੇ 52-53 ਜੋ ਵੀ ਹੈਗਾ ਨਾ ਜੀ ਉਹ ਪਾ ਕੇ ਆਪਾਂ ਉਹ ਡਾਊਨਲੋਡ ਕਰ ਸਕਦੇ ਹਾਂ ਜੀ ਜਿਹੜਾ ਇਨਫੋਰਮੈਂਟ ਹੈ ਜੋ ਇਨਫੋਰਮੇਸ਼ਨ ਦੇ ਰਿਹਾ ਜੀ ਉਹਨੂੰ ਪੁਲਿਸ ਨੇ ਫ੍ਰੀ ਆਫ ਕਾਸਟ ਕਾਪੀ ਪ੍ਰੋਵਾਈਡ ਕਰਵਾਉਣੀ ਹੁੰਦੀ ਹੈ ਜੀ ਕਿੰਨੀਆਂ ਕਾਪੀ ਕੱਢਦੇ ਨੇ ਬੇਸਿਕਲੀ ਐਜ ਪਰ ਲਾਅ ਜੀ 5 ਕਾਪੀ ਜ਼ਰੂਰੀ ਨੇ ਜੀ ਇੱਕ ਤਾਂ ਥਾਣੇ ਦੇ ਇੰਚਾਰਜ ਨੇ ਆਪਦੇ ਕੋਲੇ ਰੱਖਣਗੇ ਜੀ ਠੀਕ ਹੈ ਸੈਕੰਡਲੀ ਆਪਣੇ ਜੋ ਇਲਾਕਾ ਮੈਜਿਸਟ੍ਰੇਟ ਹੁੰਦੇ ਨੇ ਜੀ ਕੋਰਟ 'ਚ ਜੱਜ ਸਾਹਿਬ ਕੋਲੇ ਉੱਧਰ ਭੇਜਣਗੇ ਜੀ ਇੱਕ ਜੋ ਇਨਫੋਰਮੇਸ਼ਨ ਦੇ ਰਿਹਾ ਉਹਨਾਂ ਨੂੰ ਦੇਣੀ ਹੈ ਜੀ ਇੱਕ ਆਪਦੇ ਡਿਸਟ੍ਰਿਕਟ ਦੇ ਜਿਹੜੇ ਹੈੱਡ ਨੇ ਉਹਨਾਂ ਕੋਲੇ ਪਹੁੰਚਾਉਣੀ ਹੈ ਜੀ ਇੱਕ ਸਟੇਟ ਬਾਡੀ ਨੂੰ ਭੇਜਣੀ ਹੁੰਦੀ ਹੈ ਜੀ ਜਿਵੇਂ ਕ੍ਰਾਈਮ ਬ੍ਰਾਂਚ ਮੰਨ ਲਓ ਸਟੇਟ ਦੀ ਬਣੀ ਹੋਈ ਹੈ ਜੀ ਉੱਥੇ ਭੇਜਣੀ ਹੁੰਦੀ ਹੈ ਅੱਛਾ ਇਹ ਠੀਕ ਹੈ ਤੁਸੀਂ ਉਹਨਾਂ ਨੇ 5 ਲਿਖਤੀਆਂ ਮੰਨ ਲਓ ਉਹੀ ਜਿਹੜੀ ਆਪਾਂ ਗਲਤ ਦੀ ਐਫ ਆਈ ਆਰ ਦੀ ਗੱਲ ਕਰਦੇ ਹਾਂ ਗਲਤ ਐਫ ਆਈ ਆਰ ਉਹ ਕੈਂਸਲ ਹੋ ਗਈ ਫਿਰ ਉਹ ਕੈਂਸਲੇਸ਼ਨ ਜਿਹੜੀ ਹੈਗੀ ਹੈ ਉਹ ਫਿਰ ਉਹ ਉਹਨਾਂ ਨੂੰ ਫਿਰ ਵਾਪਸ ਕੱਢਣਗੇ ਦੱਸਣਗੇ ਵੀ ਇਹ ਜਿਹੜੀ ਐਫ ਆਈ ਆਰ ਸੀ ਇਹ ਕੈਂਸਲ ਹੋ ਗਈ ਬਿਲਕੁਲ ਜੀ ਕੋਰਟ ਨੇ ਤਾਂ ਕਰਨੀ ਹੈ ਜੀ ਜੀ ਕੋਰਟ ਕੋਲ ਇਨਫੋਰਮੇਸ਼ਨ ਆ ਗਈ ਜੀ ਅੱਗੇ ਐਸ ਐਚ ਓ ਕੋਲ ਵੀ ਆ ਗਈ ਕਿਉਂਕਿ ਕੈਂਸਲੇਸ਼ਨ ਉਹਨਾਂ ਨੇ ਮੂਵ ਕੀਤੀ ਹੈ ਜੀ ਜੀ ਬਿਲਕੁਲ ਉਹ ਐਸ ਐਸ ਪੀ ਆਫਿਸ ਵੀ ਭੇਜਣਗੇ ਆਪਦੇ ਡਿਸਟ੍ਰਿਕਟ ਦੇ ਹੈੱਡ ਆਫਿਸ ਨੂੰ ਭੇਜਣਗੇ ਸਟੇਟ ਬਾਡੀ ਨੂੰ ਵੀ ਭੇਜਣਗੇ ਜੀ ਓਕੇ ਇਹ ਇਹਦਾ ਕੋਈ ਟਾਈਮ ਬਾਉਂਡ ਹੁੰਦਾ ਵੀ ਇੰਨੀ ਦੇਰ 'ਚ ਤੁਹਾਡੇ ਕੋਲ ਐਪਲੀਕੇਸ਼ਨ ਤੁਸੀਂ ਕੈਂਸਲੇਸ਼ਨ ਲਈ ਭੇਜਤੀ ਹੈ ਅਤੇ ਇੰਨੇ ਸਮੇਂ ਦੇ ਵਿੱਚ ਇਹ ਹੋਣੀ ਚਾਹੀਦੀ ਹੈ ਨਹੀਂ ਜੀ ਐਕਚੁਅਲੀ ਜਿਹੜਾ ਮੂਵ ਕਰ ਸਕਦੇ ਨੇ ਕੈਂਸਲੇਸ਼ਨ ਰਿਪੋਰਟ ਬਣਾ ਸਕਦੇ ਨੇ ਉਹ ਕੇਸ ਨੂੰ ਟੂ ਕੋਰਟ ਕਰਨ ਤੋਂ ਪਹਿਲਾਂ ਪਹਿਲਾਂ ਮਤਲਬ ਚਲਾਨ ਪੇਸ਼ ਹੋਣ ਤੋਂ ਪਹਿਲਾਂ ਪਹਿਲਾਂ ਕਰਨਾ ਹੁੰਦਾ ਜੀ ਉਹਨਾਂ ਨੇ ਜਦੋਂ ਇੱਕ ਵਾਰੀ ਚਲਾਨ ਕੋਰਟ ਦੇ ਵਿੱਚ ਪੇਸ਼ ਹੋ ਗਿਆ ਫਿਰ ਉਹਦੇ 'ਚ ਸਾਰੀ ਪ੍ਰੋਸੀਡਿੰਗ ਜੋ ਹੋਣੀ ਹੈ ਉਹ ਕੋਰਟ ਨੇ ਦੇਖਣਾ ਕੀ ਕਰਨਾ ਜੀ ਓਕੇ ਉਦੋਂ ਪਹਿਲਾਂ ਪਹਿਲਾਂ ਪੁਲਿਸ ਕਰ ਸਕਦੀ ਹੈ ਜੀ ਦੇਖੋ ਜੀ ਐਫ ਆਈ ਆਰ ਬਾਰੇ ਜਿਹੜੀ ਹੈ ਆਪਾਂ ਜਾਣਕਾਰੀ ਕਾਫੀ ਲਈ ਹੈ ਅਤੇ ਕੋਸ਼ਿਸ਼ ਮੇਰੀ ਇਹ ਹੋਏਗੀ ਕਿ ਤੁਸੀਂ ਤੁਹਾਡੇ ਵੀ ਦਿਮਾਗ ਦੇ ਵਿੱਚ ਬੜੇ ਸਵਾਲ ਹੋਣਗੇ ਤੁਸੀਂ ਕਮੈਂਟਾਂ ਦੇ ਵਿੱਚ ਉਹ ਲਿਖ ਸਕਦੇ ਹੋ ਅਤੇ ਕੋਸ਼ਿਸ਼ ਮੈਂ ਕਰਾਂਗਾ ਕਿ ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਉਹਨਾਂ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਆਪਾਂ ਵਕੀਲ ਸਾਹਿਬ ਤੋਂ ਲਵਾਂਗੇ
अज एफ आई आर बारे गलबात की है, होर बड़े साढ़े जिहड़े कानून ने उन्हां बारे असी जिहड़ी सलाह साढ़े इस प्रोग्राम दे विच जिसका नाम है साडा कानून उहदे च लैंदे रहांगे। अज जिहड़ी सानूं साढ़े कानून बारे जानकारी दित्ती है वो एडवोकेट पारस शर्मा जी ने दित्ती है। शर्मा जी तुसीं आए सानूं एफ आई आर बारे काफ़ी जानकारी दित्ती, तुहाडा बहुत बहुत धन्यवाद। धन्यवाद जी मौका देने लई, थैंक यू जी। ए सी एडवोकेट पारस शर्मा जी, इन्होंने एफ आई आर बारे काफ़ी नॉलेज दित्ती। होर सवाल जिहड़े ने कमेंट कर सकते हो की प्रॉब्लम्स आ रही हैं, तो आप मेरी कोशिश ये होएगी कि तुहाडे सवालों के जवाब जिहड़े साढ़े इस प्रोग्राम दे विच आने वाले वकील साहबान होंगे उन्हां तो लिया करांगे। उदों तक मैनूं दिओ इजाज़त, सत श्री अकाल।